फिल्मा चाहे आते रहने, मजदूर का हाथ है, मजदूर का हाथ है। आज जो बीजेपी के कमल के साथ है, आज जो मजदूर के साथ नहीं आया। सरकार के कोलों किसानों ने कल कोई खाना नहीं खाधा, कोई पानी नहीं पीता। इतों भी बड़ा सीखना चाहिए भी किसान किस मूड च ने। एसी वाले कमरिया चो उठना ते जा चके बैठिया ड्राइंग रूम च उठना, उन्होंने मजदूर भी जो उत्थे बैठे ने उन्होंने भी सुनवाई थी। साडा वोटरां दा चेता आवेगा, 90% उन्होंने किसानों लग रहा है भी ये बिल गलत है। कल फिर मीटिंग च ते किसान चाहते ने भी जेड़ा पेपर ही 90% गलत होवे उन्हूं पाड़ देना चाहिए, नवा पेपर ही लिखना चाहिए। लगातार जिथे खेती कानूनों लैके बड़ा अंदोलन चल रहा है, मीटिंगा हो रही ने बार बार, हर बार कोई बेसिट्टा मीटिंगा निकल रही ने। लगातार जो जथेबंदियां ने वो मीटिंग कर ली जा रही ने, पर इस बार किसानों का फैसला होया कि लास्ट मीटिंग होगी कि सरकार ना। इस तो बाद जेकर मीटिंग हुई तो किसानों दी ट्रालियां च होगी भी, जे खेती कानून वापस ना लगे। साडे नाल प्रधान जी ने, जिला प्रधान ने घादियां दे, उन्होंने गल कर रहे। प्रधान जी की लगता है, बार बार मीटिंगा हो रही ने, बेसिट्टा निकल रही ने, 5 तरीक की मीटिंग में लैके की होया सी कल? हजा भी की वेखो जी, कल भी किसानों के शंके सरकार नहीं दूर कर पाई। 90% उन्होंने किसानों लग रहा भी ये बिल गलत है। कल फिर मीटिंग च ते किसान चाहते ने भी जेड़ा पेपर ही 90% गलत होवे उन्हूं पाड़ देना चाहिए, नवा पेपर ही लिखना चाहिए। सरकार नूं चाहिए है कानून नूं रद्द करे ते नवा कानून बनावे। वेखो सरकार दे कोलों किसानों ने कल कोई खाना नहीं खाधा, कोई पानी नहीं पीता। इतों भी बड़ा सीखना चाहिए भी किसान किस मूड च ने। असीं देश दे अंड देते हाँ, सरकारां मां वर्गियां होंदियां, सरकारां नूं इन्नी जिद नहीं करनी चाहिए, जिद छड्ड देनी चाहिए है। किसानां दा बह के हल करना चाहिए। ये ना होवे सरकार तरीक ते तरीक, तरीक ते तरीक दित्ती जांदी है भी किसान मीटिंग च जाणो हट जाए, फिर तोमर साहब नूं किसानां दीयां ट्रालियां च बह के मीटिंग अटेंड करदियां पैणगियां। अमित शाह बार बार मीटिंग दे विच फोन करके पूछ रहे थे भी की बनया की नहीं, कितना कितने चाहिए नहीं भी उन्होंने भी मीटिंग दे विच आना चाहिए सी। बिल्कुल आना चाहिए सी, ये कोई छोटा जा मुद्दा नहीं, क्योंकि अमित शाह भी सवेरे उठदे नाल खाना खाते ने, फिर लंच करते ने, रात को डिनर करते ने। किसान को 3 बारी तो याद करते ही ने खाने के रूप में, सो उन्होंने चाहिए सी भी दूजे काम रोक देते, किसान की मीटिंग दे विच जरूर शामिल होते। हो सकता अमित शाह जी आ जाते तो कोई ठोस हल भी निकल आता, पर उन्होंने ना उनका नुकसान ही हो रहा दिनों दिन। इस अंदोलन को लंबा ना लैके जान, हो सकता इस अंदोलन कोई शरारती अंसर आ जाए तो ये साढ़े अंदोलन बदनाम ना कर दे। इसलिए केंद्र सरकार को इन बल्ले फौरी तौर पर ध्यान देना चाहिए। प्रधान जी 6-7 घंटे लगातार मीटिंग चलती है, किसानों के वालों कहा जाता भी सूँ हाँ या ना च जवाब दिता जाए भी, जे तो रद्द करने दसो, जे नहीं करने दसो, पर फिर भी इन्होंने जी जू सरक नहीं रही। इन्होंने वेखो किसान फिर मारी दिया होर की करन, किसान आ जा ना इन्हां कोलों मंगदे ने, पर ये फिर शंके प्रगटाउण लग पैंदे ने, शंके प्रगटाउण लग पैंदे ने। जदों किसानां नूं लग ही रहा है भी ये साडा बिल गलत है, इहदे लई नवां कानून बनना चाहिए है, ये सारे कानून नूं रद्द करन, कोई पार्लीमेंट का सैशन बना लैन। असीं कोई एड्डी छेती ली नहीं आए भी सवेरे असीं घरे मुड़ जाणा, असीं इत्थे बैठे हाँ, आपदा संघर्ष साडा जारी रहेगा। ये दवा दाव जिन्नी छेती हो सके इहदे ते कोई सैशन बना के इस कानून रद्द कर दे, नवा कोई कानून लैके आउण जिहड़ा किसानां 23 फसलां की MSP पूरी यकीनन सरकार बनावे भी मिलती रहेगी। प्रधान जी गल करिए, जिहड़े वड्डे वड्डे लीडर सी रैलियां करदे सी ट्रैक्टर दे पंजाब दे विच करके आए, तुसीं देखिया होणा अज उह कित्थे ने लीडर? अज पंजाब दा अन्नदाता दिल्ली आया बैठे, अज पहला तां पंजाब च जा के रैलियां करदे ने, अज क्यों नहीं आ रहे हो? वेखो जी, वो लीडर दा एक 2022 दा इलैक्शन जिहड़ा पंजाब दे विच आ रहा है उहनूं वेख के घरां चों निकले सी, जे वो एडे हमदर्द होंगे तो हूँ उन्होंने कोई नाल दे साथी जो आप किसी दिल नहीं तो आ संघर्षा का हिस्सा बनते, पर वो नहीं आ रहे। उन्होंने AC वाले कमरिया चो उठना तो जा चंगे महंगिया ड्राइंग रूमों उठना उन्होंने मंजूर दी, वो उत्थे बैठे ने, उन्होंने 2022 ही साडा वोटरां दा चेता आएगा तो वो नहीं साडे नाल तुरे। सो इसलिए असी आपदा, क्योंकि ये लड़ाई साडी आपदी है, असी इस ते लड़ांगे। आने वाला जो
ਜਿਹੜਾ 2022 ਦਾ ਹੋਵੇਗਾ ਉਦੋਂ ਪੰਜਾਬ ਦੀ ਰੂਪ ਰੇਖਾ ਅਸੀਂ ਕਿਸਾਨ ਵੱਖਰੀ ਬਦਲ ਦੇਵਾਂਗੇ। ਪ੍ਰਧਾਨ ਜੀ ਗੱਲ ਕਰੀਏ 56 ਇੰਚ ਦੀ ਛਾਤੀ ਦੀ ਗੱਲ ਕਰਦੇ ਨਰਿੰਦਰ ਮੋਦੀ ਆ ਤੇ ਕਿੱਥੇ ਉਹ 56 ਇੰਚ ਵਾਲਾ ਨਰਿੰਦਰ ਮੋਦੀ? ਉਹ ਤਾਂ ਜੀ ਇਵੇਂ ਇੱਕ ਲੋਕਾਂ ਨੂੰ ਜੁਬਲਾ ਹੀ ਵਿਖਾਉਂਦੇ ਨੇ। 56 ਇੰਚ ਆ ਵੇਖੋਗਾ, 4 ਗੁਣਾ 56 ਇੰਚ ਤੋਂ ਵੱਡੀ ਛਾਤੀ ਬੈਠੀ ਹੈ ਸਾਡੇ ਨਾਲ ਸੰਘਰਸ਼ ਤੇ। ਮੋਦੀ ਸਾਹਿਬ ਆਉਣ, ਇਹਨਾਂ ਦੇ ਕੋਲ ਖਲੋਣ, ਇਹਨਾਂ ਦੀ ਗੱਲ ਸੁਣ। ਉਹਨਾਂ ਦਾ ਫਰਜ਼ ਬਣਦਾ, ਇਹ ਅਸੀਂ ਸਾਰੇ ਉਹਨਾਂ ਦੇ ਵੋਟਰ ਹਾਂ, ਸਪੋਰਟਰ ਹਾਂ, ਅਸੀਂ ਸਰਕਾਰ ਬਣਾਈਏ, ਸਾਡਾ ਭਾਰਤ ਦੇਸ਼ ਹੈ। 56 ਇੰਚ ਨਾਲੋਂ ਚੌੜੇ ਚੌੜੇ ਸੀਨੇ ਆ ਬੱਬ ਦੇ ਲੜਨ ਵਾਲੇ ਨੇ ਸਾਡੇ ਕੋਲ, ਪਰ ਉਹ ਆਣ ਕੇ ਇਹਨਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਗਏ। ਦੁੱਖ ਹੁੰਦਾ ਵੀ ਆਪਦੇ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਸਾਡੀ ਗੱਲ ਨਹੀਂ ਸੁਣਦਾ, ਫਿਰ ਅਸੀਂ ਕਿਹੜੇ ਦੇਸ਼ ਨੂੰ ਜਾ ਕੇ ਆਪਦਾ ਦੁੱਖ ਸੁਣਾਈਏ? ਪ੍ਰਧਾਨ ਜੀ ਗੱਲ ਕਰੀਏ, ਸਨੀ ਦਿਓਲ ਨੇ ਇੱਕ ਗੁਰਦਾਸਪੁਰ ਤੋਂ ਸਾਈਡ ਤੋਂ ਨੇ, ਕਹਿੰਦੇ ਕਰੋਨਾ ਹੋ ਗਿਆ ਉਹਨਾਂ ਨੂੰ, ਘਰੇ ਬੈਠੇ ਨੇ, ਕੁਆਰੰਟੀਨ ਹੋਏ, ਕਹਿੰਦੇ ਆਪੇ ਕੁਆਰੰਟੀਨ ਹੋ ਗਏ। ਕੀ ਲੱਗਦਾ ਵੀ ਕੀ ਹੁਣ ਕਿਉਂ ਕਰੋਨੇ ਕਰ ਰਹੇ ਨੇ ਆਪਦੇ ਆਪ? ਵੇਖੋ ਜੀ, ਪਹਿਲੀ ਗੱਲ ਤਾਂ ਜਦੋਂ ਕਿਸਾਨਾਂ ਲਈ ਇਹ ਕਾਨੂੰਨ ਆਇਆ ਹੈ ਤਾਂ BJP ਦੇ ਪੰਜਾਬ ਦੇ ਲੀਡਰਾਂ ਨੂੰ ਚਾਹੀਦਾ ਸੀ ਵੀ ਉਹ ਪੰਜਾਬ ਦੀ ਜਨਤਾ ਨੇ ਜਿਹਨਾਂ ਉਹਨਾਂ ਨੂੰ ਚੁਣਿਆ ਉਹਨਾਂ ਦਾ ਸਹਿਯੋਗ ਦਿੱਤੇ। ਸਨੀ ਦਿਓਲ ਨੂੰ ਵੀ ਚਾਹੀਦਾ ਸੀ ਵੀ ਉਹਨੂੰ ਪੰਜਾਬੀਆਂ ਨੇ ਐਡਾ ਮਾਣ ਸਤਿਕਾਰ ਦਿੱਤਾ, ਉਹ ਵੀ ਇਸ ਸੰਘਰਸ਼ ਦਾ ਹਿੱਸਾ ਬਣਦੇ, ਆਪਦਾ ਅਸਤੀਫਾ ਦਿੰਦੇ। ਅੱਜ ਉਹਨਾਂ ਕੋਵਿਡ ਦਾ ਬਹਾਨਾ ਲਾ ਲਿਆ, ਚਲੋ ਕੋਵਿਡ ਹੋ ਵੀ ਸਕਦਾ ਸੀ ਤਾਂ ਵੀ ਮੰਨਦੇ ਆ, ਪਰ ਉਹਨਾਂ ਨੂੰ ਚਾਹੀਦਾ ਸੀ ਵੀ ਜਿਹੜਾ ਉਹਨਾਂ ਦਾ ਫਿਲਮਾਂ 'ਚ ਆਉਂਦੇ ਰਹੇ ਨੇ, ਮਜ਼ਦੂਰ ਕਾ ਹਾਥ ਹੈ, ਮਜ਼ਦੂਰ ਕਾ ਹਾਥ ਹੈ, ਅੱਜ ਜੋ BJP ਦੇ ਕਮਲ ਦੇ ਸਾਥ ਹੈ, ਅੱਜ ਜੋ ਮਜ਼ਦੂਰ ਦੇ ਸਾਥ ਨਹੀਂ ਆਇਆ, ਉਹ ਖੜ੍ਹਦੇ ਅਤੇ ਨਾਲ ਸਾਡੇ ਸੰਘਰਸ਼ ਦਾ ਹਿੱਸਾ ਬਣਦੇ, ਕੋਈ ਸਾਡਾ ਸਪੋਰਟ ਕਰਦੇ, ਕੋਈ ਸਾਡੇ ਲਈ ਰੌਲਾ ਪਾਉਂਦੇ, ਕੋਈ ਬਿਆਨ ਦਿੰਦੇ ਵੀ ਕਿਸਾਨਾਂ ਦੀ ਗੱਲ ਸੁਣੋ। ਉਹ ਇੱਕ ਫਿਲਮਾਂ ਬਣਾ ਕੇ ਲੋਕਾਂ ਦਾ ਮਨੋਰੰਜਨ ਤਾਂ ਕਰ ਸਕਦੇ ਨੇ, ਪਰ ਕਿਸਾਨੀ ਨਾਲ ਦੀ ਉਹ ਡਟ ਸਕਦੇ? ਸਾਡੇ ਸਨੀ ਦਿਓਲ ਆ ਹੀ ਸ਼ੇਰ ਦੇ ਜਿਹੜੇ ਰਾਤ ਦਿਨ ਘਰ ਬਾਰ ਛੱਡ ਕੇ ਸਾਡੇ ਨਾਲ ਬੈਠੇ ਹੋਏ ਨੇ। ਪ੍ਰਧਾਨ ਜੀ ਗੱਲ ਕਰੀਏ, ਜਿਹੜੇ ਕੱਪੜੇ ਨੇ ਲੋਕ ਆਪਣੇ ਕੋਟਨ ਕਪਾਹਾਂ ਦੇ ਪਾਉਂਦੇ ਨੇ, ਜੇਕਰ ਕਿਸਾਨ ਕਪਾਹ ਦੀ ਖੇਤੀ ਕਰਨਾ ਛੱਡਦੇ ਤਾਂ ਕਿੱਥੋਂ ਪਾਉਣਗੇ ਕੱਪੜੇ? ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਨਾ। ਵੇਖੋ, ਪੰਜਾਬ ਦੇ ਵਿੱਚ 5725 ਰੁਪਈਏ MSP ਹੈ ਕਪਾਹ ਦੀ, ਪਰ ਵੇਖ ਰਹੀ ਹੈ 4500-4600 ਨੂੰ। ਇਹ ਸਰਕਾਰ ਇਹੀ ਤਾਂ ਗੱਲਾਂ ਨੇ, ਇਸੇ ਲਈ ਤਾਂ ਅਸੀਂ ਇਹਨੇ ਪਿਆ ਕਾਨੂੰਨ ਮਾੜਾ, ਕਿਉਂਕਿ ਜਿਹੜਾ ਪਹਿਲਾਂ ਕਾਨੂੰਨ ਬਣਿਆ ਸੀ ਉਹਦੇ ਤਹਿਤ ਹੀ ਸਾਨੂੰ ਫਸਲਾਂ ਦੇ ਭਾਅ ਨਹੀਂ ਸੀ ਮਿਲਦੇ। ਇਹ ਤਾਂ ਹੁਣ ਪ੍ਰਾਈਵੇਟ ਸਿਸਟਮ ਸਾਰਾ ਲੈ ਕੇ ਆਉਣ ਲੱਗੇ ਨੇ। ਪ੍ਰਾਈਵੇਟ ਵਾਲੇ ਪਹਿਲਾਂ ਸਾਨੂੰ ਬਾਲ ਦੀ ਸ਼ੋਰਟੇਜ ਵਿਖਾਉਣਗੇ, ਫਿਰ ਮਨ ਮਰਜ਼ੀ ਦਾ ਭਾਅ ਲਾ ਕੇ ਲੁੱਟਣਗੇ, ਮਹਿੰਗਾਈ ਬਹੁਤ ਜ਼ਿਆਦਾ ਵੱਧ ਜਾਏਗੀ। ਕਿਤੇ ਪ੍ਰਧਾਨ ਜੀ ਹੋ ਵੀ ਰਿਹਾ, ਜਿਹੜੀ ਆਪਣੀ ਮੱਕੀ ਦੀ ਛੱਲੀ ਹੈ ਉਹ ਘੱਟ ਰੇਟ 'ਚ ਖਰੀਦ ਕੇ ਪੈਕ ਕਰਕੇ ਉਸਨੂੰ ਮੌਲ ਦੇ ਵਿੱਚ 100-100 ਰੁਪਏ ਦੀ ਵੇਚੀ ਜਾ ਰਹੀ ਹੈ? ਉਹ ਤਾਂ ਵੇਖੋ ਜੀ, ਅਸੀਂ 700 ਨੂੰ ਮੱਕੀ ਅਸੀਂ ਖੁਦ ਵੇਚੀ, ਸਾਡੀ ਮੱਕੀ ਵੀ ਕੀ 700 ਨੂੰ 7 ਰੁਪਈਏ ਕਿਲੋ, ਅਤੇ ਅੱਜ ਰਿਲਾਇੰਸ ਦੇ ਮੌਲ 'ਚ ਜਾ ਕੇ ਮੱਕੀ ਦਾ ਆਟਾ ਲੈ ਕੇ ਵੇਖੋ, ਉਹ 150 ਨੂੰ ਕਿਲੋ। ਇੱਡੀ ਜਦੋਂ ਇੱਥੇ ਅਧੇਰ ਗਰਦੀ ਬੱਚੀ ਹੋਈ ਹੈ ਅਤੇ ਇਹ ਭਾਰਤ ਦੇਸ਼ ਕਿੰਨਾ ਦਾ ਹੈ? ਇਹ ਲੁਟੇਰਿਆਂ ਦਾ ਬਣ ਗਿਆ ਕਿ ਕਿਸਾਨਾਂ ਦਾ ਦੇਸ਼ ਸੀ? ਅਸੀਂ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਬੈਕਬੋਰਡ ਆ ਦੇਸ਼ ਦੀ। ਸਰਕਾਰ ਨੂੰ ਚਾਹੀਦਾ ਜਿੱਦ ਨਾ ਕਰੇ, ਆਪਦੀ ਜਿੱਦ ਛੱਡ ਦੇਵੇ। ਜਨਤਾ ਲਈ ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਪੈਂਦਾ ਵੀ ਦੇਣੀਆਂ ਪੈਂਦੀਆਂ, ਤਖ਼ਤ ਤਿੱਕਰ ਛੱਡਣੇ ਚਾਹੀਦੇ ਨੇ। ਮੋਦੀ ਸਾਹਿਬ ਨੂੰ ਜਨਤਾ ਦੇ ਸਹਾਣ ਕਰਨਾ ਚਾਹੀਦਾ, ਉਹ ਅੜੀਅਲ ਵਰਤਈਆਂ ਨਾ ਰੱਖਣ ਦੇਸ਼ ਲਈ। ਉਹਨਾਂ ਤੋਂ ਕਿਸਾਨ ਮੰਗ ਰਿਹਾ ਕਿਸਾਨ ਦੀ ਗੱਲ ਸੁਣ, ਇਹ ਤਾਂ ਬਹੁਤ ਛੋਟਾ ਕੰਮ ਹੈ। ਉਹਨਾਂ ਅੱਗੇ ਜੇ ਉਹ ਦਿਲੋਂ ਕਰਨਾ ਚਾਹੁਣ, ਕਿਸਾਨ ਦੇ ਸਾਥ ਹੋਣ ਦੇ। ਦਿੱਲੀ ਪਹੁੰਚਣ ਸਮੇਂ ਬੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਆਸੂ ਗੈਸ ਦੇ ਗੋਲੇ ਛੱਡੇਗੀ, ਕੀ ਲੋੜ ਪੈ ਗਈ ਸੀ ਇਹ ਜੀ ਵੀ ਜਿਹੜੇ ਕਿਸਾਨਾਂ ਦੇ ਜਾਂ ਕੁਛ ਕਰਨਾ ਪਿਆ? ਕਿਸਾਨ ਅੰਨਦਾਤਾ, ਪੇਟ ਭਰਦੇ ਲੋਕਾਂ ਦਾ, ਕੀ ਇਹ ਜੇ ਸਰਕਾਰਾਂ ਨੂੰ ਕਰਨੇ ਪਏ? ਇਹ ਵੇਖੋ ਜੀ, ਜਦੋਂ ਅਸੀਂ ਦਿੱਲੀ ਲਈ ਤੁਰੇ, ਸਰਕਾਰ ਨੂੰ ਅਸੀਂ ਪਹਿਲਾਂ ਕਹਿ ਚੁੱਕੇ ਸੀ ਵੀ ਅਸੀਂ ਇਹਨਾਂ ਤਰੀਕਾਂ ਨੂੰ ਤੁਰਾਂਗੇ, ਪਰ ਸਰਕਾਰ ਦੇ ਵੱਡੇ ਵੱਡੇ ਪੱਥਰ ਲਾ ਕੇ, ਕਈ ਤਰ੍ਹਾਂ ਦੇ ਬੈਰੀਗੇਡ ਲਾ ਕੇ ਜਿਹੜੇ ਸਾਡੇ ਇਹਨਾਂ ਸ਼ੇਰਾਂ ਨੇ ਤੋੜੇ ਨੇ, ਉਹ ਅੱਗੇ ਖਿਲਾਰ ਦਿੱਤੇ ਸਾਡੇ, ਪਰ ਨਹੀਂ ਉਹ ਸਾਡੇ ਅੱਗੇ ਟੇਕ ਪਾਏ, ਕਿਉਂਕਿ ਸਾਡਾ ਜਿਹੜਾ ਕਿੱਤਾ ਹੈ ਬਾਬੇ ਨਾਨਕ ਦਾ ਕਿੱਤਾ ਹੈ ਖੇਤੀ ਦਾ, ਸਾਨੂੰ ਵਿਰਾਸਤ 'ਚ ਮਿਲਿਆ, ਸਾਡੇ ਖੂਨ 'ਚ ਖੇਤੀ ਹੈ, ਅਸੀਂ ਖੇਤੀ ਨਾਲ ਕੋਈ ਧੱਕਾ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਚੱਲ ਕੇ ਆਏ ਹਾਂ, ਬੀਜ ਵੀ ਭੇਜਦੇ ਆਏ ਹਾਂ ਕਈ ਜਗ੍ਹਾ 'ਤੇ, ਬਾਰਿਸ਼ ਵੀ ਆਈ ਸੀ, ਇਹ ਵਿਛਾੜਾ ਸਾਡਾ ਕੁਛ ਨਹੀਂ ਗਵਾ ਸਕਦੀ ਹੈ। ਇਹਦੋਂ ਵੱਧ ਤਾਂ ਰਾਤ ਨੂੰ ਅਸੀਂ ਠੰਡ ਦੇ ਵਿੱਚ ਪਾਣੀ ਲਾਉਂਦੇ ਹਾਂ, ਖੇਤਾਂ ਨੂੰ ਆਪਦਿਆਂ ਨੂੰ ਪਾਣੀ ਦਿੰਦੇ ਹਾਂ, ਸਾਡਾ ਉਹਨੇ ਕੁਛ ਨਹੀਂ ਗਵਾ ਪਾਇਆ। ਸਰਕਾਰ ਨੂੰ ਚਾਹੀਦਾ ਨਹੀਂ ਸੀ, ਕਿਉਂਕਿ ਇਹ ਸਾਡੇ ਦੇਸ਼ 'ਚ ਭਾਰਤ ਦੇਸ਼ ਸਾਡਾ, ਵੀ ਇੱਡਾ ਅੜੀਅਲ ਵਰਤਈਆ ਸਾਡੇ ਨਾਲ ਕਰਦੇ, ਪਰ ਨਹੀਂ ਫਿਰ ਵੀ ਕੋਈ ਗੱਲ ਨਹੀਂ, ਅਸੀਂ ਆਪਦੀ, ਸਾਡਾ ਨਿਸ਼ਾਨਾ ਜਿਵੇਂ ਅਰਜਨ ਦਾ ਨਿਸ਼ਾਨਾ ਮੱਛੀ ਦੀ ਅੱਖ 'ਚ ਸੀ ਨਾ, ਉਵੇਂ ਸਾਡਾ ਇਹ ਕਾਨੂੰਨਾਂ ਦੇ ਉੱਤੇ ਨਿਸ਼ਾਨਾ, ਰਾਸਤੇ ਵਾਲੀਆਂ ਮੰਜ਼ਿਲਾਂ ਸਾਨੂੰ ਦਿਖੀਆਂ ਹੀ ਨਹੀਂ, ਅਸੀਂ ਮਹਾਰਾਜ ਦੀ ਕਿਰਪਾ ਨਾਲ ਕਿਵੇਂ ਆ ਗਿਆ ਸਾਨੂੰ ਖੁਦ ਨਹੀਂ ਪਤਾ ਲੱਗਾ। ਪ੍ਰਧਾਨ ਜੀ ਗੱਲ ਕਰੀਏ, ਜਿਹੜੇ ਵਾਰ ਵਾਰ ਕੇਂਦਰ ਸਰਕਾਰ ਕਹਿ ਰਹੀ ਵੀ MSP ਨੂੰ ਸਥਿਰ ਰੱਖਿਆ ਜਾਊਗਾ, ਮੰਡੀਕਰਨੀ ਬੋਰਡ ਨਹੀਂ ਤੋੜਿਆ ਜਾਊਗਾ, ਜੇ ਪਿਛਲੇ ਸਟੇਟਾਂ 'ਚੋਂ ਜੀਰੀ ਆਈ ਹੈ ਇਹਨੇ ਨਹੀਂ, ਇਹ ਕਿੱਥੇ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਇਹ ਕਿਹੜਾ ਮੰਡੀਕਰਨ ਸਥਿਰ ਰੱਖਣਗੇ? ਵੇਖੋ ਜੀ, ਪੰਜਾਬ ਅਤੇ ਹਰਿਆਣਾ 2000 ਮੰਡੀਆਂ ਨੇ ਪੰਜਾਬ 'ਚ, ਜਿਹੜੇ ਇਹ ਐਕਟ ਜਿਹੜਾ ਹੈ ਨਾ, ਇਹਦੇ ਨਾਲ ਪੰਜਾਬ ਅਤੇ ਹਰਿਆਣਾ ਬਰਬਾਦ ਹੋਊਗਾ। ਦੂਜੇ ਦੇਸ਼ਾਂ, ਦੂਜੀਆਂ ਸਟੇਟਾਂ ਦੇ ਵਿੱਚ ਤਾਂ MSP ਪਹਿਲਾਂ ਹੀ ਨਹੀਂ ਵੇਖਦੀ, UP ਤੋਂ 900 ਨੂੰ ਝੋਨਾ ਆਣ ਕੇ ਪੰਜਾਬ ਦੇ ਵਿੱਚ ਕਿਸਾਨ ਸੰਘਰਸ਼ ਦੇ ਬੈਠੇ ਹੀ ਉਹਨਾਂ ਫੜਿਆ ਹੈ।
ਉਹਨਾਂ ਨੂੰ ਉੱਥੇ 1888 ਦੇਣਾ ਸਰਕਾਰ ਦਾ ਫਰਜ਼ ਬਣਦਾ ਸੀ ਪਰ ਸਰਕਾਰ ਦੇ ਨਹੀਂ ਦਿੱਤਾ। ਇਸ ਲਈ ਜੇ ਇਸ ਕਾਨੂੰਨ ਨਾਲ ਤਬਾਹ ਹੋਵੇਗਾ ਤਾਂ ਪੰਜਾਬ ਅਤੇ ਹਰਿਆਣਾ ਦਾ ਸਿਸਟਮ ਤਬਾਹ ਹੋਵੇਗਾ, ਦੂਜੇ ਦੇਸ਼ ਨੂੰ ਇੰਨਾ ਜ਼ਿਆਦਾ ਕੋਈ ਫਰਕ ਨਹੀਂ ਪੈਣਾ। ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਦੇ ਕੇਂਦਰ ਦੇ ਨਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਪੰਜਾਬ ਅਤੇ ਹਰਿਆਣੇ ਨੇ, ਤੁਸੀਂ ਇਹ ਸਥਿਤੀ ਨਾ ਵਿਗੜੋ। ਇਸ ਇਹਨਾਂ ਸੂਬਿਆਂ ਨੂੰ ਤਾਂ ਚੁੱਕਣ ਦੀ ਬਜਾਏ ਅਸੀਂ ਤਾਂ ਸਾਰੇ ਦੇਸ਼ ਨੂੰ MSP ਦਿਓ, ਪਰ ਸਰਕਾਰਾਂ ਨਹੀਂ ਦੇ ਰਹੀਆਂ, ਸਰਕਾਰਾਂ ਭੱਜ ਰਹੀਆਂ ਨੇ, ਸਰਕਾਰਾਂ ਹੱਥ ਖੜੇ ਕਰ ਰਹੀਆਂ ਨੇ, ਸਰਕਾਰਾਂ ਨੂੰ ਇਵੇਂ ਨਹੀਂ ਕਰਨਾ ਚਾਹੀਦਾ। ਬਿਲਕੁਲ, ਲਗਾਤਾਰ ਕਿਸਾਨਾਂ ਦਾ ਕਹਿਣਾ ਜਿਹੜੀ ਲਗਾਤਾਰ ਸੰਘਰਸ਼ ਚੱਲ ਰਹੇ ਨੇ, ਵਾਰ ਵਾਰ ਮੀਟਿੰਗ ਹੋ ਰਹੀਆਂ ਨੇ, ਹੁਣ 5 ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਤੈਅ ਕੀਤੀ ਗਈ ਹੈ। ਹੁਣ ਕਿਸਾਨਾਂ ਦਾ ਕਹਿਣਾ ਕੋਈ ਨਾ ਕੋਈ ਜਿਹੜੀ ਸਰਕਾਰ ਨੂੰ ਫੈਸਲਾ ਲੈਣਾ ਪਵੇਗਾ, ਕਾਨੂੰਨ ਰੱਦ ਕਰਨੇ ਪੈਣਗੇ। ਲਾਸਟ ਵਾਰੇ ਕਿਸਾਨ ਜਿਹੜੀ ਮੀਟਿੰਗ ਕਰਨਗੇ ਉਸ ਤੋਂ ਬਾਅਦ ਸਰਕਾਰਾਂ ਨੂੰ ਮੀਟਿੰਗ ਕਰਨ ਲਈ ਕਿਸਾਨਾਂ ਲੈਣਾ ਹੈ। ਇਸ ਲਈ ਲਗਾਤਾਰ ਜਿਹੜਾ ਸੰਘਰਸ਼ ਜਾਰੀ ਹੈ, ਵੱਡੇ ਪੱਧਰ 'ਤੇ ਜਿਹੜੇ ਕਿਸਾਨ ਨੇ ਉਹ ਸੰਘਰਸ਼ ਲੜ ਰਹੇ। ਪ੍ਰੈਮ ਉਹਦੇ ਲਈ ਕੈਮਰਾਮੈਨ ਸੰਦੀਪ ਦੇ ਨਾਲ ਗਗਨਦੀਪ, ਦਿੱਲੀ।